ਸਾਡਾ ਸੂਬਾ ਦਾ ਨਾਸ਼ਤਾ ਵੀ ਜੈਨ ਆ ਗਿਆ ਜੀ। ਜਲਦੀ ਆ ਜਾ, ਬੋਟੀਆਂ ਉੱਡ ਜਾਣੀਆਂ ਤੇ ਪੱਖਾ ਬੜੀ ਸਪੀਡ। ਅੱਛਾ ਜੀ, ਪੱਖਾ ਚੈੱਕ ਕਰੋ ਲਾਇਆ ਦਾ ਸੀ ਰਾਤ ਦਾ, ਇੰਨੀ ਸਪੀਡ ਦਾ ਤੇ ਇੰਨੀ ਠੰਡ ਲੱਗਣ ਦਾ ਸੀ ਨਾ, ਸਵੇਰੇ ਉੱਠਣ ਨੂੰ ਜੀ ਨਹੀਂ ਕਰਨ ਯਾਰ, ਕੰਬਲ ਲੈ ਕੇ ਸੁੱਤੇ ਹਾਂ ਅਸੀਂ। ਪੱਖਾ ਇੰਨੀ ਤੇਜ਼ ਵੇਖੋ, ਸਾਲਨ ਵੀ ਜੰਮ ਗਿਆ, ਮਾਸਾ ਹਿਲਦਾ ਵੀ ਨਹੀਂ ਪਿਆ। ਵੇਖੋ ਆਪਣੀ ਗੱਲ, ਪੱਖਾ ਇੰਨੀ ਤੇਜ਼, ਮੱਖੀਆਂ ਉਡਾ ਰਹੀਆਂ ਜੇ ਵੀਡੀਓ ਬਣਾਉਣੀ, ਮੱਖਣ ਨਹੀਂ, ਮੱਖੀ ਨਹੀਂ ਉੱਡਣ ਦਾ ਜੀ। ਵੇਖੋ ਮੱਖੀ ਵੀ ਨਹੀਂ ਉੱਡਣ ਦਾ ਜੀ ਦੀ। ਪਾਣੀ ਪਾਣੀ ਵੇ, ਪੱਖਾ ਇੰਨੀ ਤੇਜ਼, ਮਰਚਾਂ ਵੇਖੋ ਮਾਸਾ ਨਹੀਂ ਲੱਗਣ ਡੀਆਂ। ਰਮੀ ਉਹਨਾਂ ਨੂੰ ਕਹਿਣਾ ਸੀ ਨਾਸ਼ਤਾ ਨਹੀਂ ਕਿਰਾਣਾ ਚਾਹੁੰਦੀ ਦੱਸਣਾ ਸੀ। ਆਪਣੇ ਪਾਪਾ ਨੂੰ ਵੀਡੀਓ ਭੇਜਣੀ ਸੀ ਨਾ, ਦੇਖੋ ਪਾਪਾ ਨੂੰ ਆਪ ਹੀ ਭੇਜ ਲੈਣੀ ਸੀ ਨਾ। ਸਭ ਨੂੰ ਅਸਲਾਮ ਅਲੈਕੁਮ, ਕੀ ਹਾਲ ਹੈ ਸੋਹਣਿਓ? ਜਿਨ੍ਹਾਂ ਬਜ਼ੁਰਗਾਂ ਨੂੰ ਸਤਾਇਆ ਉਹਨਾਂ ਸੌ ਕੁ ਤਾਂ ਨਹੀਂ ਪਾਇਆ। ਹਮਜ਼ਾ ਸਿੱਧੂ ਮੈਂਬਰਾਂ ਦੀ ਖੁਆਲਾ ਇੱਕ ਵਾਰੀ ਫਿਰ ਆਇਆ ਅਤੇ ਇੱਕ ਵਾਰੀ ਫਿਰ ਆਇਆ। ਜੈਸਾ ਕਿ ਤੁਹਾਨੂੰ ਪਤਾ, ਮੈਂ ਸ਼ਗਰਗੜ੍ਹ ਆਪਣੀ ਮਾਸੀ ਦੇ ਪਿੰਡ, ਮਾਸੀ ਦੇ ਮੁੰਡੇ ਯਾਨੀ ਮੇਰੇ ਕਜ਼ਨ ਦੀ ਸ਼ਾਦੀ 'ਤੇ ਆਇਆ ਹਾਂ। ਕੱਲ੍ਹ ਜੇ ਨਾ ਅਸੀਂ ਤੇਲ ਅਤੇ ਅੱਜ ਜੇ ਨਾ ਮਾਸ਼ਾਅੱਲਾ ਬਰਾਤ, ਤਾਂ ਦੁਲਹੇ ਨੂੰ ਲੈ ਕੇ ਅਸੀਂ ਪਹੁੰਚ ਗਏ ਹਾਂ ਹਮਾਮ 'ਤੇ। ਅਸਲਾਮ ਅਲੈਕੁਮ, ਇਹ ਜੋ ਜੀ ਦੁਲਹਾ ਭਾਈ ਰੈਡੀ ਹੋ ਰਹੇ ਨੇ ਜੀ। ਦੁਲਹਾ ਸ਼ੁਲਾ ਤੇ ਬਾਈ ਕਟਿੰਗ ਸ਼ਟਿੰਗ ਕਰਾ ਕੇ ਤੇ ਨਾ ਵੀ ਲਓ ਬਾਬਾ ਜੀ, ਫਿਰ ਥੋੜੇ ਲੱਗੋਗੇ ਇੰਜੀ ਜਾਣਾ। ਤੁਸੀਂ ਤੇ ਟਿੰਡ ਕਰਾਣੀ ਸੀ ਟਿੰਡ ਭਾਈ। ਦੁਲਹਾ ਭਾਈ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਟਿੰਡ ਕਢਾ ਕੇ ਜਾਣਾ ਜੀ, ਅੱਜ ਟਿੰਡ ਨਹੀਂ ਕਢਾ ਗਿਆ, ਮਾੜੀ ਗੱਲ। ਦੁਲਹਾ ਭਾਈ ਮਹਿੰਦੀ ਲਵਾ ਕੇ ਆਏ ਤੇ ਉੱਤੇ ਨਾਦਰਾ ਲਹਵਾ, ਉੱਤੇ ਨਾਦਰਾ ਦਫਤਰ ਲਹਾਰਦਾ ਨਾ ਕੀ ਲਾਇਆ ਤੇਰਾ ਨਾ ਤੇ ਸਾਗ ਵੀ ਅਗਲੇ ਸਾਈਆਂ ਦਾ ਲਹਾ ਲਿਆ। ਆਪਣੀ ਦੁਲਹਾ ਦਾ ਨਾ ਹੀ ਵੇਖੋ ਹਾਸ ਲਵਾਇਆ, ਮਾਸ਼ਾਅੱਲਾ ਜੀ ਸੋਹਣੀ ਲੱਗਣ ਦੀ ਮਹਿੰਦੀ। ਦੁਲਹੇ ਜੀ ਨੇ ਇੱਕ ਰਸਮ ਹੋ ਲਈ ਇੱਥੇ ਦਹੀਂ ਲਾਉਣ ਦੀ, ਤੇ ਦੁਲਹੇ ਨੂੰ ਲਾ ਲਈਆਂ ਅਸੀਂ ਦਹੀਂ। ਚਲੋ ਜੀ ਭਾਈ ਫੜੋ, ਉਧਰ ਉਧਰ ਨਵੀਂ ਰਸਮ ਸਾਡੇ ਪਿੰਡ ਨਹੀਂ ਕਰਦੇ, ਮੈਂ ਕਿਹਾ ਤੁਹਾਨੂੰ ਸ਼ੇਅਰ ਕਰ ਦੇਣੇ ਤਰਾ ਆਪਣੀ ਬੋਲ ਸਕਦੀ ਹੁਣ ਨਵੀਂ ਗਾਦਾ ਥੋੜਾ ਅੰਮੀ ਅੰਮੀ ਜੀ ਤੁਸੀਂ ਸੁਣਾਓ ਦੁਬਾਰਾ, ਅੰਮੀ ਜੀ ਤੁਸੀਂ ਸੁਣਾਓ।
ਤੈਨੂੰ ਖੈਰੇ ਪਾਉਣ ਆਈਆਂ ਵੇ ਕੋਈ ਮਾਸੀਆਂ ਤੇ ਕੋਈ ਮਾਮੀਆਂ ਤੇ ਕੋਈ ਚਾਚੀਆਂ ਤੇ ਕੋਈ ਤਾਈਆਂ ਤੇ ਕੋਈ ਭੈਣਾਂ ਵੇ ਤੈਨੂੰ ਖੈਰੇ ਪਾਉਣ ਆਈਆਂ ਕਿਉਂ ਨਹੀਂ ਅਸੀਂ ਬਾਰੇ ਖਲੋਤਿਆਂ ਨਾਲ ਲੈ ਆਏ ਗਲਾਂ ਹੀ ਬੋਲੋ ਤੇਰਾ ਬੋਲ ਤੈਨੂੰ ਖੈਰੇ ਪਾਉਣ ਆਏ ਵੇ ਕੋਈ ਮਾਮੇ ਤੇ ਕੋਈ ਚਾਚੀ ਅੱਜ ਗੰਦੀਆਂ ਤੇਲ ਦਵੋ ਭਾਜੀ ਕੀ ਗੱਲ ਆਜੂ ਬਾਟੂ ਤਾਂ ਨਹੀਂ ਤੁਸੀਂ ਤੇ ਤੇਲ ਦਵੋ ਇਸਲਾਮਾਬਾਦ ਪਹੁੰਚ ਗਏ ਅਸੀਂ ਪੈਰ ਲਾ ਕੇ ਮੋਟਰਸਾਈਕਲ ਵੇਖਿਆ ਫਿਰ ਮੇਰੇ 125 ਦੀ ਤੋਰ ਇਸਲਾਮਾਬਾਦ ਪੈਟਰੋਲ ਪਵਾਉਣ ਆ ਗਿਆ ਮੈਂ ਦੁਲੇ ਵਾਲੀ ਜੀ ਨਾ ਕਾਰਡ ਵੀ ਆ ਗਏ ਜੀ ਬਾਬਾ ਜੀ ਦੂਜੀ ਦੁਕਾਨ 'ਚ ਸੂਟ ਲੈ ਕੇ ਗਏ ਵੇਖੋ ਢੇਰੀ ਲੱਗੇ ਕਹਿੰਦੇ ਨੇ ਫਿਰ 3 ਵਜੇ ਜੇ ਨਾ ਮਿਲਣਗੇ ਉਹ ਭਾਈ ਹੋਣਾ ਵੀ ਆ ਕੇ 2-2:30 ਵਜੇ ਅਤੇ ਇਹਨਾਂ ਵੀ ਕਿਹਾ ਕਿ ਜੇ ਆਉਂਦੇ ਪਏ ਕਿ 3 ਵਜੇ ਤੋਂ ਪਹਿਲਾਂ ਸੂਟ ਨਹੀਂ ਲੱਭ ਸਕਦੇ ਚਲੋ ਭਾਈ ਉਹ ਵੇਖਿਓ ਦੁੱਲਾ ਸਾਹਿਬ ਵੇਖਿਓ ਦੁੱਲਾ ਸਾਹਿਬ ਨਾ ਆ ਕੇ ਨਿਕਲੇ ਧਿਆਨ ਨਹੀਂ ਕੁਜੀਆਂ ਪਾਉਂਦੀਆਂ ਨੇ ਕਿ ਆ ਉਹ ਭੰਨੇ ਨੇ ਗੱਲੇ ਪੈਸੇ ਵਾਲੇ ਨੇ ਚਲੋ ਆਈਓ ਫਿਰ ਚੌਕੇ ਖੜਨਾ ਲਓ ਜੀ ਬਾਈ ਮਾਮੇ ਚੌਕੇ ਖੜਨਾ ਬਾਈ ਆਹ ਵੇਖੋ ਜੀ ਕਿਹੋ ਜੀ ਰਸਮ ਹੈ ਲਓ ਜੀ ਹੁਣ ਇੱਕ ਹੋਰ ਰਸਮ ਹੋਣ ਲੱਗੀ ਜੀ ਪਾਣੀ ਵਾਲੀ ਲਾ ਚਲੋ ਜਾ ਬੰਨ ਲਿਆ ਜਵਾਨ ਨੇ ਆਪਣੇ ਉੱਤੇ ਬੰਨਣ ਡਏ ਹੋ ਗਏ ਪੂਰੀਆਂ ਪੁਰਾਣੇ ਜ਼ਮਾਨੇ 'ਚ ਰਸਮਾਂ ਕਰਦੇ ਹਨ ਸਾਡੇ ਇਲਾਕੇ ਵੱਲ ਚਲੋ ਖਤਮ ਹੋ ਗਈਆਂ ਸਾਰੀਆਂ ਇੱਧਰ ਜੀ ਇਹਨਾਂ ਜੀ ਵੀ ਉਂਝ ਕਰਦੇ ਜੀ ਪਹਿਲੇ ਜ਼ਮਾਨੇ 'ਚ ਕਰਦੇ ਹਨ ਕਿਹੜਾ ਪੀ ਲਿਆ ਤੂੰ ਗਲਾਸ ਪਾਣੀ ਦਾ ਵਿਚਾਰ ਨੂੰ ਪੈਰ ਜੇ ਸੱਟ ਲੱਗੀ ਪਰਾਂ ਨੂੰ ਕੱਢ ਲੈ ਸ਼ੁਕਰ ਹੈ ਕਿਤੇ ਕੱਪੜੇ ਇਸਤਰੀ ਹੋ ਗਏ ਕੱਪੜੇ ਜੀ ਇਹਨਾਂ ਲੈਂਦੇ ਨੇ ਜਲਦੀ ਜਲਦੀ ਸਭ ਤੋਂ ਪਹਿਲਾਂ ਮੈਂ ਨਹਾਵਾਂ ਤੇ ਬੀਬਾ ਬੱਚਾ ਬਾਣ ਜਾਵਾਂ ਇਹ ਤੁਹਾਨੂੰ ਪਤਾ ਪੁਰਾਣਾ ਸੂਟ ਹੈ ਮੈਨੂੰ ਪਤਾ ਪੁਰਾਣਾ ਸੂਟ ਹੈ ਇਹ ਘਰ ਵਾਲਿਆਂ ਨੂੰ ਨਹੀਂ ਨਾ ਪਤਾ ਪੁਰਾਣਾ ਸੂਟ ਅਤੇ ਵਿਆਹ ਵਾਲਿਆਂ ਨੂੰ ਇਹਨਾਂ ਨੂੰ ਦੱਸਣਾ ਠੀਕ ਹੈ ਨਾ ਬੜੇ ਵਿਆਹਾਂ 'ਚ ਪਿਆ ਤੁਹਾਨੂੰ ਪਤਾ ਆਪਣੀ ਵਿਆਹ ਵਾਲੀ ਵੜਦੀ ਹੈ ਅਤੇ ਨਵਾਂ ਸੂਟ ਜਾ ਸਕਦਾ ਤੁਹਾਡੇ ਸਾਹਮਣੇ ਮੈਂ ਪਾ ਲਿਆ ਅਤੇ ਕੈਸਾ ਲੱਗਾ ਜੀ ਆ ਕਮੈਂਟ ਵਿੱਚ ਦੱਸਿਓ ਜ਼ਰੂਰ ਸਦਰ ਨੇ ਵੀ ਜਾ ਸਕਦੇ ਵੇਖੋ ਨਵਾਂ ਸੂਟ ਪਾ ਲਿਆ ਅਤੇ ਕਮੈਂਟ ਵਿੱਚ ਦੱਸਿਓ ਸਦਰ ਕਿੰਨਾ ਲੱਗਣ ਡਿਆ
ਜੁੱਤੀ ਪੁਰਾਣੀ ਸੂਟ ਦਾ ਮੈਂ ਪਾਇਆ ਸਦਰ ਵੀ ਕਮੈਂਟ ਦੱਸਿਓ ਕਿੰਦਾ ਲੱਗਣ ਡਿਆ ਉਹ ਤੋਂ ਜਿਹੜਾ ਇਹਨਾਂ ਧੂਲਾ ਖਾ ਰਹੇ ਬਹਿਣ ਡਿਆ ਧੂਲੇ ਜਿਹਾ ਕੁੱਲਾ ਛੁਲਾ ਪਾ ਰਹੇ ਨੇ ਪੈਸੇ ਵੀ ਦੇਣਾ ਨੀ ਸੋਚਣਾ ਚਲੋ ਦੋ ਸਲਾਮੀ ਬੁਖਾਰ ਅਬੂ ਦਾ ਨਾਮ ਲੈ ਕੇ ਜਾਣੇ ਹੋਣ ਲੱਗੇ ਮਗਰ ਸਾਡੇ ਅਸੀਂ ਕਿਆ ਸੁੱਟਣ ਲੱਗੇ ਹਾਂ ਜਾਣੇ ਕਿਆ ਕਰੋ ਤੂੰ ਚੰਗਾ ਬਾਈ ਮਾਹੌਲ ਬਣਾ ਜਾਣੇ ਮਗਰ ਦਾ ਆਏ ਨੀ ਅਸੀਂ ਆਪਣੇ ਕੰਮ ਚੱਲੇ ਆ ਅੱਜ ਬੜੀ ਥੋੜ੍ਹੀ ਜਾਣੇ ਦੁਲਹੇ ਵਾਲੀ ਕਾਰ ਜੇ ਰਹਿਣਾ ਬਾਈ ਓ ਦੁਲਹਾ ਜੇ ਰਹਿਣਾ ਖਾਰੇ ਚ ਉੱਠ ਪਿਆ ਬਾਈ ਢੋਲ ਛੋਲ ਵੱਜ ਰਿਹਾ ਦੁਲਹਾ ਜੇ ਰਹਿਣਾ ਗਿਆ ਜੇ ਥੋੜ੍ਹੇ ਤੇ ਅਸੀਂ ਇੱਥੋਂ ਲਿਆ ਜੇ ਬੁੜਹਾ ਅੱਜ ਜੇ ਨਾ ਅਸੀਂ ਕਹਿਣ ਲੱਗੇ ਦੁਲਹੇ ਨਾਲ ਪ੍ਰੈਂਕ ਕਿ ਉਹਦੀ ਜੇ ਨਾ ਦੂਸਰੀ ਬੀਵੀ ਤੇ ਦੁਲਹਨ ਬੈਠੀ ਹੋਏਗੀ ਤੇ ਪਹਿਲੀ ਬੀਵੀ ਓ ਪਹਿਲੀ ਬੀਵੀ ਦੂਸਰਾ ਵਿਆਹ ਕਰਨ ਲੱਗਾ ਤੇ ਪਹਿਲੀ ਬੀਵੀ ਦੂਲੇ ਦੀ ਜੇ ਨਾ ਪਹੁੰਚ ਜਾਏਗੀ ਸ਼ਾਦੀ ਤੇ ਤੈਨੂੰ ਕਿਹਨੇ ਇਜਾਜ਼ਤ ਦਿੱਤੀ ਵਿਆਹ ਕਰਾਉਣ ਦੀ ਮੈਨੂੰ ਉੱਥੇ ਘਰ ਛੱਡ ਕੇ ਮੇਰਾ ਖਰਚੇ ਤੇ ਅੱਗੋਂ ਪੂਰੇ ਨਹੀਂ ਹੁੰਦੇ ਬਾਬਾ ਸ਼ੀਤਾ ਫਿਰ ਬਾਹਰ ਫਿਰਨ ਡਿਆ ਆ ਜਾ ਤੈਨੂੰ ਕਿਤੇ ਬਿਠਾ ਛੋੜੋ ਵਿਚਾਰੇ ਭਲੇ ਮਾਰਦੇ ਦੁਲਹਾ ਜੀ ਨਾ ਕਾਰ ਚ ਬਹਿ ਗਿਆ ਅਸੀਂ ਵੀ ਬਹੀਏ ਚਲੋ ਜੀ ਫਿਰ ਚਲੀਏ ਬਰਾਤ ਲੈ ਪੈਸੇ ਪਿਛਲੀਆਂ ਕੋਲ ਹੀ ਪਏ ਉਹ ਰਾਹ ਜੀ ਖਲੋਤੇ ਨੇ ਪਿੰਡ ਬੜੀ ਦੂਰ ਹੈ ਤੇ ਜਾਣਿਆ ਮੈਂ ਕਿੱਥੇ ਦੌੜ ਲਾਈ ਹੈ
ਕਰੇ ਨਾ ਭਾਈ ਹੁਣ ਨਹੀਂ ਆਇਆ ਤੇ ਮਾਰ ਚੜੀ ਆਪੇ ਉਧਰ ਉਧਰ ਕੇ ਗਾਣੇ।